ਅੱਜ ਅਸੀਂ ਕਰਨਾ ਹੈ ਮਾਸਟਰ ਕੈਮ ਦੇ ਵਿੱਚ ਬਲੈਂਡ ਦਾ ਇੱਕ ਆਪਰੇਸ਼ਨ ਹੈ ਬਲੈਂਡ ਦਾ। ਠੀਕ ਹੈ, ਇਸ ਸਰਫੇਸ ਦੇ ਵਿੱਚ ਸਾਡੇ ਕੋਲ ਦੋ ਕਰਵ ਹੈਗੀਆਂ, ਇੱਕ ਅੰਦਰ ਵਾਲੀ ਕਰਵ ਹੈ, ਇੱਕ ਬਾਹਰ ਵਾਲੀ ਕਰਵ ਹੈ, ਪਰ ਇਹ 3D ਦੇ ਵਿੱਚ ਹੈ। 3D ਦੇ ਵਿੱਚ ਹੋਣ ਕਰਕੇ ਸਾਡੇ ਕੋਲ ਇਹ ਪ੍ਰੋਬਲਮ ਹੈ, ਅਸੀਂ ਸਿਲੈਕਟ ਕਿੱਦਾਂ ਕਰੀਏ। ਇੱਥੇ ਆਪਸ਼ਨ ਹੁੰਦੀ ਹੈ ਸਾਡੇ ਕੋਲ ਸ਼ਿਲੋਟਿਕ ਬਾਉਂਡਰੀ, ਇਹਦੇ ਵਿੱਚ ਪੁੱਛੂਗਾ ਸਰਫੇਸ ਕਿਹੜੀ। ਇੱਥੋਂ ਬੰਦ ਕਰਕੇ ਇਕੱਲੀ ਸਰਫੇਸ ਆ ਸਕਦੀ। ਇਹ ਸਰਫੇਸ ਸਿਲੈਕਟ ਕਰ ਲਈ, ਐਂਡ ਸਿਲੈਕਸ਼ਨ ਓਕੇ ਕਰਾਂਗੇ ਤਾਂ ਇਹ ਕੀ ਹੋਊਗਾ, ਇਹ ਸਰਫੇਸ ਪ੍ਰੋਜੈਕਟ ਹੋ ਜੂਗੀ ਠੀਕ ਹੈ। ਤੇ ਅਸੀਂ ਕੀ ਕਰਨਾ ਹੈ, ਇਸ ਕਰਵ ਨੂੰ ਨਾ ਡਿਵਾਈਡ ਕਰਨਾ ਦੋ ਪੁਆਇੰਟਾਂ ਤੇ। ਮਤਲਬ ਮੈਨੂੰ ਜਿਹੜਾ ਸਟਾਰਟਿੰਗ ਪੁਆਇੰਟ ਚਾਹੀਦਾ ਨਾ ਬਲੈਂਡ ਦਾ, ਇਹ ਇੱਕੋ ਹੀ ਚਾਹੀਦਾ। ਦੋ ਕਰਵਾ ਹੈ ਨਾ, ਤੇ ਦੋਨੋਂ ਕਰਵਾ ਦਾ ਸਟਾਰਟਿੰਗ ਪੁਆਇੰਟ ਇੱਕ ਚਾਹੀਦਾ। ਇਸ ਕਰਕੇ ਜੇ ਬ੍ਰੇਕ ਕੀਤੀ ਹੋਊਗੀ ਜਾਂ ਡਿਵਾਈਡ ਕੀਤੀ ਹੋਊਗੀ, ਬ੍ਰੇਕ ਕਰਨਾ ਹੈ ਇਸ ਕਰਵ ਨੂੰ ਬ੍ਰੇਕ ਕਰਨਾ ਇਸ ਪੁਆਇੰਟ। ਠੀਕ ਹੈ, ਉਹ ਤਾਂ ਆਲਰੇਡੀ ਹੋਈ ਹੈ ਬ੍ਰੇਕ, ਨਹੀਂ ਇਹ ਨਹੀਂ ਹੋਈ, ਇਹਨੂੰ ਵੀ ਕਰ ਲੈਣਾ, ਇਹਨੂੰ ਬ੍ਰੇਕ ਕਰਨਾ। ਠੀਕ, ਇਹ ਵੀ ਬ੍ਰੇਕ ਹੋਗੀ, ਇਹ ਵੀ ਬ੍ਰੇਕ ਹੋਗੀ, ਲਾइन का काम खत्म हो गया। ਇਹਨੂੰ ਆਪਾਂ ਡਿਲੀਟ ਕਰ ਸਕਦੇ। ਬ੍ਰੇਕ ਕਿਉਂ ਕੀਤੀ, ਤਾਂ ਕਿ ਸਾਡਾ ਜਿਹੜਾ ਬਲੈਂਡ ਦੀ ਸਿਲੈਕਸ਼ਨ ਲੈਣੀ ਹੈ ਉਹ ਇੱਕੋ ਡਾਇਰੈਕਸ਼ਨ ਦੇ ਵਿੱਚ ਹੋਵੇ। ਠੀਕ, ਤੇ ਆਪਾਂ ਮਸ਼ੀਨਿੰਗ 'ਚ ਗਏ, ਮਿਲਿੰਗ ਡਿਫਾਲਟ, ਕਿਉਂਕਿ ਟੂਲ ਨੂੰ ਸਾਨੂੰ ਪ੍ਰੋਜੈਕਸ਼ਨ ਦੇਣੀ ਪੈਣੀ ਕਰਵ ਦੀ, ਇਸ ਕਰਕੇ ਅਸੀਂ ਸਾਨੂੰ ਇਹ ਚਾਹੀਦਾ। ਉਹ ਪਵਨ 2 ਮਿੰਟ ਬੋਲੀ। ਇਸ ਨੈਗੇਟਿਵ ਦੀ ਵਜ੍ਹਾ ਨਾਲ ਨਾ, ਕਿਉਂਕਿ ਰਿਕਾਰਡ ਹੋ ਰਹੀ ਹੈ, ਇਸ ਕਰਕੇ ਸਲੋ ਹੋ ਗਿਆ। ਇੱਥੇ ਸਾਡੇ ਕੋਲ ਆਪਰੇਸ਼ਨ ਹੈਗਾ ਸਰਫੇਸ ਫਿਨਿਸ਼ ਦੇ ਵਿੱਚ ਬਲੈਂਡ, ਐਕਚੁਅਲੀ ਫਿਨਿਸ਼ਿੰਗ ਦਾ ਆਪਰੇਸ਼ਨ ਹੈ। ਇਹਦੇ ਵਿੱਚ ਹੁਣ ਸਾਨੂੰ ਇੱਕ ਤਾਂ ਸਰਫੇਸ ਸਿਲੈਕਟ ਕਰਨੀ ਵੀ ਕਿੱਥੇ ਆਪਾਂ ਕਰਨੀ ਹੈ ਸਰਫੇਸ, ਐਂਡ ਸਿਲੈਕਸ਼ਨ, ਤੇ ਇਹ ਸਰਫੇਸ ਉਹਨੂੰ ਮਿਲੇ, ਤੇ ਇੱਕ ਬਲੈਂਡ ਸਿਲੈਕਟ ਕਰਨਾ। ਹੁਣ ਬਲੈਂਡ ਦੇ ਵਿੱਚ ਇੱਥੋਂ ਕਰਾਂਗੇ ਤਾਂ ਕਿ ਇਹ ਸਟਾਰਟਿੰਗ ਪੁਆਇੰਟ ਆ ਜਾਵੇ। ਸੈਕਿੰਡ ਚੇਨ ਪੁੱਛ ਰਿਹਾ, ਸੈਕਿੰਡ ਚੇਨ 'ਚ ਇਹਨੂੰ ਸਿਲੈਕਟ ਕਰਨਾ। ਸੌਰੀ, ਮੈਂ 2-3 ਵਾਰੀ ਕਲਿੱਕ ਕਰਤਾ ਤਾਂ ਕਰਕੇ ਪ੍ਰੋਬਲਮ ਹੋ ਗਈ। ਇਹਨੂੰ ਨਨ ਕਰਕੇ ਦੁਬਾਰਾ ਕਰਨਾ। ਇੱਕ ਕਰਵੇ, ਸੈਕਿੰਡ ਚੇਨ ਪੁੱਛਣ ਲੱਗ ਗਿਆ, ਸੈਕਿੰਡ ਕਰਵੇ। ਠੀਕ ਹੈ, ਓਕੇ ਕਰ ਦੋ। ਹੋਰ ਹੋਵੇ ਤਾਂ ਹੋਰ ਵੀ ਕਰ ਸਕਦੇ, ਬਟ ਆਪਾਂ ਓਕੇ ਕਰ ਓਕੇ। ਬਾਕੀ ਸਾਰਾ ਕੁਝ ਉੱਦਾਂ ਹੀ ਹੈ ਜਿੱਦਾਂ ਪਹਿਲਾਂ ਆਪਾਂ ਟੂਲ ਸਿਲੈਕਟ ਕਰ ਰਹੇ ਸੀਗੇ। ਤੇ ਇੱਥੋਂ ਆਪਾਂ ਫਿਲਟਰ ਲੈ ਲੈਂਦੇ ਹਾਂ, ਬਾਲ ਮਿਲ ਲੈ ਲੈਂਦੇ, ਕਿਉਂਕਿ ਫਿਨਿਸ਼ਿੰਗ ਦਾ ਆਪਰੇਸ਼ਨ ਹੈ। ਠੀਕ ਹੈ, ਛੋਟਾ ਜਿਹਾ ਲੈ ਲੈਂਦੇ ਹਾਂ। ਤੇ ਉਸ ਤੋਂ ਬਾਅਦ ਇਹ ਆਪਰੇਸ਼ਨ ਆਪਾਂ ਦੇਖਦੇ ਹਾਂ ਉਹਦੇ ਨਾਲ ਨਾਲ, ਪਹਿਲਾਂ ਇੱਕ ਵਾਰੀ ਚਲਾ ਕੇ ਦੇਖਦੇ ਹਾਂ, ਫਿਰ ਦੇਖਦੇ ਹਾਂ ਇੱਥੇ ਕੀ ਫਰਕ ਪੈਂਦਾ। ठीक है ना, सब तो पहले मैं टूल पाथ दिखाना भी टूल पाथ चलूगा कितना। ठीक है नहीं, उस सरफेस के उत्ते वो बाउंड्री भी मिल गई। इन्हों जो टॉप व्यू करके दिखावा होर वधिया नज़र आऊगा। ठीक है, ਹੁਣ ਆਪਾਂ ਦੇਖਦੇ ਹਾਂ ਪੈਰਾਮੀਟਰ ਚੇਂਜ ਕਰਕੇ ਕੀ ਹੁੰਦਾ। ਹੁਣ ਇਹ ਅਲੋਂਗ ਹੈ, ਕ੍ਰਾਸ ਕਰ ਦਿਓ।
क्रॉस करता, ठीक है। इतने जिगजैग है, वन वे भी कर सकते, स्पायरल कर दिए, ओके। ठीक है, ये सब तो ਵਧੀਆ ਚੱਲ ਰਿਹਾ, ਠੀਕ ਹੈ। ਇਹਦੇ ਵਿੱਚ ਇੱਕ ਆਪਸ਼ਨ ਹੈ ਕਿ ਤੁਸੀਂ ਗੈਪ ਸੈਟਿੰਗ ਜਿਹੜੀ ਹੈ ਉਹਨੂੰ ਆਪਟੀਮਾਈਜ਼ ਕਰ ਸਕਦੇ, ਫਿਰ ਜਿੱਥੇ ਵੀ ਕੋਈ ਬੈਂਡ ਹੋਣ ਵਾਲੀ ਜਗ੍ਹਾ ਹੈਗੀ ਹੈ ਉੱਥੇ ਆਟੋਮੈਟਿਕਲੀ ਆਪਟੀਮਾਈਜ਼ ਕਰ ਦੂਗਾ ਵੀ ਮੈਂ ਪਾਥ ਸਮੂਥ ਬਣਾ ਦੂੰਗਾ। ਤੇ ਇਹ ਬਲੈਂਡ ਹੈ, ਇਹਦੇ ਵਿੱਚ ਟੋਲਰੈਂਸ ਹੈ ਕਿ ਕਿੰਨੇ ਕਿੰਨੇ ਡਿਸਟੈਂਸ ਤੇ ਚਾਹੀਦੀ ਹੈ ਜਾਂ ਸਟੈਪ ਓਵਰ ਕਿੰਨਾ ਚਾਹੀਦਾ, ਤੇ ਇਹਨੂੰ ਆਪਾਂ ਘਟਾ ਸਕਦੇ ਹਾਂ। दूसरी साइड भी करके देखते हैं, दोबारा करते हैं। मैं इतने रेडियस लगा चलो इतने ले नहीं रहा क्योंकि आप इंपोर्ट किया है ना सॉलिडवर्क्स तो लैके आए हैं, तो ये हो सकता है सरफेस बन गई हो करके वो ले नहीं रहा, सरफेस ही है। कोई गल नहीं, असी वायर फ्रेम से जाना है, सब तो पहला सरफेस सिलेक्ट करनी है, एंड सिलेक्शन, इतने टॉलरेंस पूछ रहे हैं 0.2002 2 माइक्रोन दी है, ठीक है। ये प्रोजेक्ट होगी, फिर उस तो बाद आप टूल बार दे विच गए, सरफेस फिनिश ब्लेंड, ब्लेंड दे विच हुण आपां सरफेस सिलेक्ट की, एंड सिलेक्शन, ब्लेंड दे विच एक करवे, सेकंड चेन एक करवे, ਹੁਣ देखो एरो ਉਹਦਾ उधर ਸੀਗਾ, ਇਹਦਾ ਇੱਧਰ ਸੀਗਾ, ਹੁਣ ਆਪਾਂ ਦੇਖਦੇ ਹਾਂ ਇਹਦੇ ਨਾਲ प्रॉब्लम ਕੀ ਆਉਂਦੀ है, ठीक है। नहीं ओके करांगे जल्दी ना, ओके करांगे, वो फेल ही हो गया, वो कहता है मैं बना ही नहीं सकता। एक मिनट रिकॉर्डिंग से लाइन लगाने, ठीक है, फिर डिवाइड कर लेने, ब्रेक कर इस कर्व नू इस पॉइंट के नाल ऑटोमेटिकली ब्रेक वो ऑलरेडी है। फिर आप दोबारा ऑपरेशन ले लेने, सरफेस सिलेक्ट की, एंड सिलेक्शन, ब्लेंड दे विच एक करवे, सेकंड ओके, ठीक है। दोनों साइड साडा का ऑपरेशन इन्हें कहते हैं सरफेस फिनिशिंग ब्लेंड, है ना, सरफेस फिनिश ब्लेंड, मिल टूल बाथ सरफेस फिनिश ब्लेंड।